जी अस्सलाम वालेकुम अहमदुल्लाह बरकात। मैं तो अपना मस्तोई बादशाह तुसा सारे मेरी जान ते जीवे सदा सोहना पाकिस्तान। इस सोहने पाकिस्तान दे विच एक सोहना जिहा शहर जतोई शहर जी है जनाब। जतोई शहर दे विच असां मौजूद है ते मेरे नाल हैं एसएन बशीर टीवी। जी जी जनाब, तुसा पहले भी उन्हां दा एक ब्लॉगिंग दिखे और बहुत तक मज़ा आया उसी। अज तक वाल नवे हवाले नाल ते नवे सिस्टम नाल ते कमाल सिस्टम दे चीज़ां ते और तक अज ऐसी चीज़ लिखें पे इंशाल्लाह। ते अज साडे नाल टीवी हस्ती भी मौजूद हैं एन नाल हैं चौधरी खलील अहमद साहब। तो अज उन्हें कोई नाल गिनते पेंदे पैसे ते अज तक बिल्कुल ऐसा ऐसा चीज़ा लिखे नूं क्योंकि दरियाई रास्ता जिहड़ा साडा है अपना एसएन बशीर साहब तुसां कोई हवाले नाल दसो कि ये जिहड़ा राजनपुर को और ये सारे हिन्ने को जिहड़ा कनैक्शन है इतों दरियाई रस्ते का मूँह हवाले नाल तुसां असां को दसो। तो अज असां तक उत्थां गिनते पेंदे पैसे ते सारे दोस्तें को ही हवाले नाल दसो। अज साडा सी दूजा विलाग है और दूजे विलाग है साडा जिहड़ा तुहानू दिखावण चाहुंदा कि डिस्ट्रिक्ट मुजफ्फरगढ़ और डिस्ट्रिक्ट राजनपुर का जिहड़ा पहला दरियाई राबता है वह जिहड़े जरिए इत्थे कि एक दरिया के उत्ते पुल तमीर किया गया और साडा साडा सारा विलाग हूँ पुल के मुतलक है और सारे विलाग लिखे सो किवें दू जिले के दरम्यान जिहड़ा पहले कोई राबता ही कहना ही हूँ एक राबता थी गया आवाम को बड़ी सहूलत थी गई है और अजन तो एक स्टील ब्रिज होने बाद कोशिश हो सी कि साड़ी भी असं भी हुकूमत को आखूँ कि ये मुकम्मल थी वजे और पक्के ब्रिज कन्वर्ट थी वजे और अज तक वो मुकम्मल हूँ दरिया सिंध के इलाके की सैर करवे सो और दरिया सिंध का जो ब्रिज बनया पे हूँ दी तो सैर करवे सो। अच्छा एसर बशीर साहब, मैं पहली दफ़ा बहना पे तुम तो मैं बहु अच्छा तो बहु ही दिल के महसूस करना पे कि यार मैं पंच देखा हूँ मनाजर देखा कि किवें स्टील पुल बनीए तो बस वल मेरे को ही जल्दी तो खलील अहमद साहब नाल भी थोड़ी जी इवें छोटी जी गाल पूछूँ। जनाब तुसा भी वो पुल लिठे पिछले साल बनी आई पहली दफ़ा तो थोड़ा जे में बनने का क्या ही लेकिन ही दफ़ा मकसद है कि मुकम्मल तौर के उत्ते अज ही मौका साको भी मिल सके अच्छे तरीके दे नाल जरा ना। वाह वाह वाह, ठीक है जनाब, असा भी कैंडिडेट हाँ मुकम्मल तौर पर और भाई उन्हें भी कैंडिडेट हाँ तो अज वाल सारे रलते इंशाल्लाह ये प्रोग्राम दे दे से तुसा साडे नाल नाल रावणे साडे दे पेवे एसएन बशीर टीवी। दरिया सिंध रस्ते असं तकरीबन पहुँचने वाले उस स्टील ब्रिज पर जिमें असं नाजरीन वादा किया थोड़ा जहा सफर रह गए थोड़ा जहा बया इंतजार करे सो असं तकरीबन पहुँच गए उस स्टील ब्रिज। अच्छा बस खैर ठीक है कोई गल नहीं है। अच्छा मेरा भी गल सुनो जनाब, तू साडे पे एसएन बशीर टीवी जी जनाब जबरदस्त नजारे पहाड़ बने बने जी जनाब चैनल का नाम तो पता है एसएन बशीर टीवी भी सारे दोस्त हैं उन्होंने चैनल का पता ही ना क्या है जी हाँ तो पता होना चाहिए नवा चैनल जबरदस्त उसे मिला गए बहुत खूबसूरत मनाजर उनके देख सो तुसा उठने दे पे एसएन बशीर टीवी जी जनाब वादे मुताबिक असा दरिया सिंह मौजूद से आओ तो वाल अगते खेते जरूर Thank you.
ਵਤਨ ਦੇ ਨਾਲ ਵਾਦਾ ਕੀਤੇ ਸੇ ਉਵੇਂ ਅਸਾਂ ਸਟੀਲਪੁਰ ਦੇ ਮੌਜੂਦ ਸੇ ਤੇ ਤੁਸਾਂ ਦੇ ਦੇ ਪੇਵੇਂ ਐਸਰ ਬਸ਼ੀਰ ਟੀਵੀ ਜੀ ਜਨਾਬ ਐਸਰ ਬਸ਼ੀਰ ਟੀਵੀ ਨੂੰ ਲਾਈਕ ਸਬਸਕ੍ਰਾਈਬ ਔਰ ਕਮੈਂਟਸ ਦੇ ਵਿੱਚ ਵੀ ਜ਼ਰੂਰ ਆਉਣੇ ਤਾਂ ਕਿ ਸਭ ਪਤਾ ਲੱਗੇ ਖੁਸ਼ੀ ਤੇ ਖੜੀ ਇੱਕ ਮਾਇਆ ਤਾਂ ਮੈਂ ਪੱਟ ਦੇ ਚਾਹੀਦਾ ਜ਼ਬਰਦਸਤ ਦੋਸਤੋ ਤੁਸੀਂ ਸੁਣ ਕੇ ਗੱਲ ਸੋਹਣੀ ਸੋਹਣੀ ਗੱਲ ਮਿੱਠੀ ਮਿੱਠੀ ਗੱਲ ਕਿਉਂਕਿ ਸਾਡੇ ਦੇਸ਼ ਪ੍ਰਦੇਸ਼ ਦੇ ਵਿੱਚ ਸਾਰੇ ਦੋਸਤ ਰਹਿੰਦੇ ਬੈਠੇ ਅਤੇ ਇਹ ਅਸਾਂ ਸਟੀਲ ਪੁਲ 'ਤੇ ਆ ਗਏ ਸੀ ਤੁਹਾਨੂੰ ਦੱਸਿਆ ਸੀ ਜਿਵੇਂ ਬਈ ਹੁਣ ਦੱਸਿਆ ਦੇ ਪੈਣ ਕਿ ਇਹ ਦੂਰੀਆਂ ਇਨਸ਼ਾਅੱਲਾ ਬਹੁਤ ਜਲਦ ਖਤਮ ਹੋਣ ਵਾਲੇ ਹਨ ਅਤੇ ਤੁਸੀਂ ਵੀ ਦੁਆ ਕਰੇ ਸੋ ਅਤੇ ਸਾਡੇ ਨਾਲ ਨਾਲ ਰਸੋ ਬਿਹਤਰੀਨ ਨਜ਼ਾਰਾ ਇੱਥੇ ਦਰਿਆ ਸਿੰਧ ਹੈ ਔਰ ਤਕਰੀਬਨ ਦੁਨੀਆ ਦਾ ਦੂਜੇ ਨੰਬਰ ਦਾ ਵੱਡਾ ਦਰਿਆ ਪਹਿਲੇ ਨੰਬਰ ਦਾ ਵੱਡਾ ਦਰਿਆ ਦਰਿਆ ਨੀਲਮ ਮਿਸਰ ਵਿੱਚ ਦਰਿਆ ਨੀਲ ਔਰ ਇਹ ਦੁਨੀਆ ਦਾ ਦੂਜੇ ਨੰਬਰ ਦਾ ਵੱਡਾ ਦਰਿਆ ਹੈ ਔਰ ਮੈਂ ਤੁਹਾਨੂੰ ਦੱਸਿਆ ਕਿ ਇਹ ਡਿਸਟ੍ਰਿਕਟ ਮੁਜ਼ੱਫਰਗੜ੍ਹ ਔਰ ਡਿਸਟ੍ਰਿਕਟ ਰਾਜਨਪੁਰ ਦੇ ਦਰਮਿਆਨ ਸਾਡਾ ਪਹਿਲਾ ਜ਼ਮੀਨੀ ਰਾਬਤਾ ਹੈ ਕਿਉਂਕਿ ਅਸੀਂ ਤਾਂ ਪਹਿਲੇ ਡਿਸਟ੍ਰਿਕਟ ਇਹ ਜਿਹੜਾ ਰਾਬਤਾ ਹੁੰਦਾ ਬਜ਼ਰੀਆ ਡੀ ਜੀ ਖਾਂ ਵੰਡਣਾ ਪੈਂਦਾ ਅਗਰ ਕਿਸੇ ਨੂੰ ਜਾਮਪੁਰ ਵੰਡਣਾ ਪਵੇ ਤਾਂ ਡੀ ਜੀ ਖਾਂ ਦੇ ਜ਼ਰੀਏ ਜਾਮਪੁਰ ਵੰਡਣਾ ਸਹੀ ਜਹਾਂ ਦੱਸਾਂ ਵੀ ਕਿਆ ਹੈ ਖੜਕਾ ਰਹੇ ਇਹ ਸਹੀ ਸਾਡੇ ਇਲਾਕੇ 'ਚ ਟ੍ਰੈਫਿਕ ਚੋਂ ਸਟੀਲ ਪੁਲ ਦਾ ਮੁਕੰਮਲ ਵਿਊ ਦੇਖਣ ਨੂੰ ਕਿਵੇਂ ਕਿਵੇਂ ਬਣੀ ਪਈ ਔਰ ਦਰਿਆ ਦੇ ਕਿਹੜੇ ਮੁਕਾਮ ਤੇ ਮੌਜੂਦ ਹੈ ਜੀ ਜਨਾਬ ਤੇ ਚੈਨਲ ਨਹੀਂ ਭੁੱਲਣਾ ਕਿਹੜਾ ਐਸਐਨ ਟੀਵੀ ਐਸਐਨ ਬਸ਼ੀਰ ਤੇ ਮਸਤੋਈ ਟੀਵੀ ਜੀ ਜਨਾਬ ਵਿਜ਼ਿਟ ਜ਼ਰੂਰ ਕਰਨਾ ਜਨਾਬ ਮਸਤੋਈ ਬਾਦਸ਼ਾਹ ਇਹਨੇ ਦਾ ਚੈਨਲ ਹੈ ਮਸਤੋਈ ਟੀਵੀ ਔਰ ਸਾਡੇ ਇਲਾਕੇ ਦੇ ਬਹੁਤ ਅੱਛੇ ਫਨਕਾਰ ਹਨ ਬਹੁਤ ਅੱਛਾ ਕੰਮ ਕਰਦੇ ਹਨ ਔਰ ਸੁਣਾ ਕੋਸ਼ਿਸ਼ ਕਰਨ ਦੇ ਪੈਸੇ ਫਨਕਾਰ ਕਹਿਣ ਸੇ ਕੋਸ਼ਿਸ਼ ਕਰਨ ਦੇ ਪੈਸੇ ਜਨਾਬ ਇੰਟਰਟੇਨਮੈਂਟ ਮਤਲਬ ਕਿ ਆਪਣੇ ਦੋਸਤੇ ਕੋ ਥੋੜਾ ਜਿਹਾ ਹੀ ਹਸਾ ਸਕਦੇ ਨਾ ਨਾ ਇਹ ਤੇ ਤੁਹਾਡਾ ਆਲਾ ਜ਼ਰਫ ਹੈ ਲੇਕਿਨ ਬੇਸ਼ੱਕ ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ ਠੀਕ ਹੈ ਔਰ ਇਹਨੇ ਦਾ ਚੈਨਲ ਨਹੀਂ ਬੁਲਾਉਣਾ ਮਸਤੋਈ ਬਾਦਸ਼ਾਹ ਮਸਤੋਈ ਟੀਵੀ ਜੀ ਜੀ ਜਨਾਬ ਤੇ ਇਹਦੇ ਨਾਲ ਨਾਲ ਨਵਾਂ ਵਿਲਾਗ ਨਵਾਂ ਚੈਨਲ ਬਿਲਕੁਲ ਜ਼ਬਰਦਸਤ ਚੈਨਲ ਜੀ ਐਸਪੀ ਜੀ ਜਨਾਬ ਐਫਸੀਸੀ ਟੀਵੀ ਕੋ ਦੇਖਣਾ ਨਹੀਂ ਬੁਲਾਉਣਾ ਜੀ ਠੀਕ ਹੈ ਖਲੀਲ ਭਾਈ ਵੀ ਸਾਡੇ ਨਾਲ ਹਨ ਤੇ ਤੁਹਾਨੂੰ ਕੋਈ ਇਹ ਚੈਨਲ ਦੇ ਉੱਤੇ ਕਸਮ ਦੇ ਨਾਲ ਬੜਾ ਜ਼ਬਰਦਸਤ ਚੀਜ਼ਾਂ ਮਿਲਦੇ ਹਨ ਤੇ ਤੁਸੀਂ ਸਾਡੇ ਨਾਲ ਨਾਲ ਰਹੋ ਜੀ ਹਾਂ ਜਨਾਬ ਐਫਸੀਸੀ ਟੀਵੀ ਸਫ਼ਰ ਕਰਦੇ ਆਏ ਸੀ ਦੋਸਤਾਂ ਦੀ ਖਾਤਰ ਵੀ ਅੱਛਾ ਜੀ ਇਹਨੇ ਪ੍ਰੋਗਰਾਮ ਦਿਖਾਓ ਤੇ ਮਨਾਜ਼ਰ ਦਿਖਾਓ ਮਾਸ਼ਾਅੱਲਾ ਖੂਬਸੂਰਤ ਨਜ਼ਾਰੇ ਦੇਖੋ ਸਾਰੇ ਖੂਬਸੂਰਤ ਨਜ਼ਾਰੇ ਜਨਾਬ ਇਹ ਹਵਾਲੇ ਨਾਲ ਮਜ਼ੀਦ ਅਸਾਂ ਅਗਲੀ ਵੀਡੀਓ ਕਿੱਥਾਂ ਬਣੇ ਦੇ ਮੈਨੂੰ ਦੱਸੋ ਤੇ ਮੇਰੇ ਦੋਸਤ ਦੇ ਦੇ ਬੈਠੇ ਯਾਰ ਜਿਵੇਂ ਮਸਤੋਈ ਬਾਦਸ਼ਾਹ ਸਾਹਿਬ ਤੁਹਾਡੇ ਨਾਲ ਵਾਅਦਾ ਕੀਤਾ ਗਿਆ ਸਾਂ ਆਪਣੇ ਵਿਊਅਰਸ ਨੂੰ ਸਟੀਲ ਪੋਲ ਲਿਖੇ ਸੋ ਡਿਸਟ੍ਰਿਕਟ ਮੁਜ਼ੱਫਰਗੜ੍ਹ ਡਿਸਟ੍ਰਿਕਟ ਨਾਜ਼ਰਪੁਰ ਦਾ ਵਹਿਦ ਜਿਹੜਾ ਆਵਾਮੀ ਰਾਬਤੇ ਦਾ ਜ਼ਰੀਆ ਹੈ ਉਹ ਲਿਖੇ ਸੋ ਉਹ ਤਾਂ ਅਸਾਂ ਆਪਣੇ ਨਾਜ਼ਰੀਨ ਕੋ ਲਿਖੇ ਦੇ ਪੈਸੇ ਬਿਲਕੁਲ ਔਰ ਇਵੇਂ ਅਸਾਂ ਜਿਵੇਂ ਸਾਊਥ ਪੰਜਾਬ ਜਿਵੇਂ ਜਨੂਬੀ ਪੰਜਾਬ ਮੈਂ ਤਾਂ ਅਕਸਰ ਪੂਰੇ ਪਾਕਿਸਤਾਨ ਦੀ ਸ਼ਾਨ ਹੈ ਸਕੀਨਾ ਤੋਂ ਸੁਗਰਾ ਮਸਜਿਦ ਨੈਕਸਟ ਸਾਡਾ ਵਿਲਾਗ ਉਹਦੇ ਉੱਤੇ ਹੈ ਜਿਹਦੇ ਸਾਡੇ ਟੀਮ ਸ਼ਾਮਿਲ ਹੋ ਸੀ ਸਭ ਦਾ ਜਾਣਨ ਵਾਕਫਕਾਰ ਸਭ ਦੇ ਨਾਲ ਬਹੁ ਮੁਹੱਬਤ ਕਰਨ ਵਾਲਾ ਮਸਤੋਈ ਬਾਦਸ਼ਾਹ ਔਰ ਨਾਲ ਸਾਡੇ ਨਾਲ ਹੋਸਨ ਐਫ ਸੀ ਸੀ ਟੀ ਵੀ ਚੌਧਰੀ ਖਲੀਲ ਅਹਿਮਦ ਗਿੱਲ ਸਾਹਿਬ ਔਰ ਮੇਰੇ ਕੋਲ ਤਾਂ ਤੁਸੀਂ ਜਾਣ ਦਿਓ ਐਸਨ ਬਸ਼ੀਰ ਟੀ ਵੀ ਔਰ ਇਨਸ਼ਾਅੱਲਾ ਤਾਂ ਇਵੇਂ ਅਸਾਂ ਮਜ਼ੀਦ ਬਿਹਤਰ ਤੋਂ ਬਿਹਤਰ ਜਿਹੜੇ ਵੀ ਸਾਡੇ ਵਲੌਗ ਤਿਆਰ ਥੀ ਸਨ ਸੈਰ ਸਿਹਤ ਦੇ ਅਸਾਂ ਯੱਕੇ ਤੁਹਾਨੂੰ ਲਿਖੇ ਸੀ ਠੀਕ ਹੈ ਜ਼ਬਰਦਸਤੀ ਬਹੁਤ ਖੂਬ ਤੁਸੀਂ ਇਹ ਚੈਨਲ ਤੇ ਜ਼ਰੂਰ ਵਿਜ਼ਿਟ ਕਰ ਸੋ ਔਰ ਤੁਸੀਂ ਇਹ ਚੈਨਲ ਕੋ ਐਸਨ ਬਸ਼ੀਰ ਟੀ ਵੀ ਕੋ ਸਬਸਕ੍ਰਾਈਬ ਕਰ ਦਿੱਤੇ ਤਾਂ ਬੇਹੱਦ ਸ਼ੁਕਰੀਆ ਅਗਰ ਇਹ ਚੈਨਲ ਕੋ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਦੇਸੋ ਔਰ ਲਾਈਕ ਸ਼ੇਅਰ ਜ਼ਰੂਰ ਕੇਸੋ
ਜਹਾਜ਼ ਕਹੇ ਨਹੀਂ ਜਹਾਜ਼ ਤੇ ਕਹੇ ਨਹੀਂ ਮੈਂ ਲਾਸ ਲਾਸ ਜ਼ਿੰਦਾਰ ਬੰਦਾ ਕੀ ਬਚਾ ਹੈ ਅੱਛਾ ਮੈਂ ਪਰੇਸ਼ਾਨ ਹੈ ਮੈਂ ਬਤਾ ਕਿ ਇਹ ਠਕਰ ਪੁਲ ਸਟੀਲ ਪੁਲ ਤੇ ਜਹਾਜ਼ ਕੀ ਬਲਾ ਦੇ ਕੜ ਕੜ ਦੀ ਨਾ ਦੜ ਦੜ ਤੁਸੀਂ ਸੁਣਦੇ ਪਿਆ ਹੋ ਜੀ ਅਸਾਂ ਇਹ ਅਸਾਂ ਸਟੀਲ ਪੁਲ ਕ੍ਰਾਸ ਕਰਨ ਦੇ ਪਿਆ ਸੇ ਇਹ ਨਾ ਕੋਕ ਰੇਲ ਗਾੜੀ ਚਲਦੀ ਪਈ ਵੇ ਅਸਾਂ ਆਪ ਨੂੰ ਸਟੀਲ ਮਿਲ ਤੇ ਖੜੇ ਆ ਸਟੀਲ ਮਿਲ ਨਾ ਵੇ ਸਟੀਲ ਪੁਲ ਤੇ ਜੋ ਟੱਪੇ ਹੁਣ ਫੱਟੇ ਹਨ ਕਣ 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 ਮੈਂ ਤਾਂ ਅਕਸਰ ਨਰਵੇ ਨਾ ਮਾਪ ਚਲਾਈ ਜਾਂਦੇ ਆ ਤੇ ਮੋਟਰਸਾਈਕਲ ਤੇ ਕੜ ਕੜ ਥੇ ਮੈਂ ਉੱਤੇ ਡਿਠੇ ਮੈਂ ਆ ਕਿ ਜਹਾਜ਼ ਲਾਣਾ ਵੇ ਬੁਲਾ ਐਸਲ ਮਸ਼ੀਨ ਤੇ ਐਫਸੀਸੀ ਟੀਵੀ ਵਾਲੇ ਮੇਰੇ ਕੋਲ ਸੇ ਓਏ ਮਸਤੋਈ ਬਾਸ਼ਾ ਤੂੰ ਡਰਨਾ ਅਸਾਂ ਤੇਰੇ ਨਾਲ ਜਹਾਜ਼ ਨਹੀਂ ਲਾਉਂਦਾ ਪਿਆ ਤੂੰ ਆਪ ਜਹਾਜ਼ ਆ ਮੇਰੇ ਮਤਲਬ ਵੀ ਤੂੰ ਆਪ ਛੇ ਰਹੀ ਤੇ ਬਸ ਹੁਣ ਅਸਾਂ ਵੱਲ ਡਿਸਟ੍ਰਿਕਟ ਮੁਜ਼ੱਫਰਗੜ੍ਹ ਜਾ ਗਏ ਤੇ ਆਓ ਵੱਲ ਤੁਸਾਂ ਸਾਰੇ ਨਜ਼ਾਰੇ ਵੀ ਦਿਖਾਓ ਜੇ ਤੱਕੋ ਮਤਲਬ ਚੋਰੇ ਕਿਲਾ ਗਿਣਸੀ ਅੱਛਾ ਜਨਾਬ ਜੀ ਦੋਸਤੋ ਜਿਵੇਂ ਤੁਹਾਨੂੰ ਵਾਦਾ ਕੀਤਾ ਸੀ ਸਟੀਲ ਪੁਲ ਲਿਖਾਇਆ ਸੀ ਮਨਾਦਰ ਲਿਖਾਇਆ ਸੀ ਦਰਿਆ ਸਿੰਧ ਦਾ ਸਾਰਾ ਸਿਸਟਮ ਲਿਖਾਇਆ ਸੀ ਔਰ ਰਾਜਨਪੁਰ ਹਦੂਦ ਦਾ ਸਾਰਾ ਇਲਾਕਾ ਲਿਖਾਇਆ ਸੀ ਦਰਿਆ ਸਿੰਧ ਜੀ ਜਨਾਬ ਤੇ ਹੁਣ ਅਸਾਂ ਵੱਲ ਦੁਬਾਰਾ ਆਪਣੇ ਡਿਸਟ੍ਰਿਕਟ ਮੁਜ਼ੱਫਰਗੜ੍ਹ ਦੇ ਅਹਾਤੇ 'ਚ ਮੌਜੂਦ ਸੀ ਐਸਐਨ ਬਸ਼ੀਰ ਟੀਵੀ ਸਾਡੇ ਤੇ ਪਵੇ ਔਰ ਜਿਹੜੇ ਦੋਸਤਾਂ ਨੇ ਇਹ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰਦੇ ਸੋ ਲਾਈਕ ਸ਼ੇਅਰ ਕਰਦੇ ਸੋ ਅਤੇ ਮੇਰੇ ਨਾਲ ਐਸਐਨ ਬਸ਼ੀਰ ਟੀਵੀ ਜਨਾਬ ਕੋਈ ਪੈਗਾਮ ਔਰ ਅਗਲੀ ਨੈਕਸਟ ਮਤਲਬ ਕਿ ਕਿੱਥਾ ਜੁੜਦੇ ਪੈਸੇ ਵੈਸੇ ਤੁਸੀਂ ਦੱਸ ਗਏ ਨਾਜ਼ਰੀਨ ਨੂੰ ਦੱਸੇ ਵੇ ਮਜ਼ੀਦ ਮਾਇਆ ਕੇ ਵੇਂਦੇ ਵੇਂਦੇ ਛੋਟੀ ਜੀ ਗੱਲ ਐਸਐਨ ਬਸ਼ੀਰ ਟੀਵੀ ਮੈਂ ਆਖਾਂ ਜਿਵੇਂ ਲੋਕ ਸਾਡੇ ਨਾਲ ਮੁਹੱਬਤ ਕਰਦੇ ਪਏ ਨੇ ਮੈਂ ਆਪਣੀਆਂ ਮੁਹੱਬਤਾਂ ਵੰਡਦੇ ਰਹਿ ਵਜਣ ਅਸਾਂ ਮਜ਼ੀਦ ਅੱਛੇ ਤਰੀਕੇ ਨਾਲ ਕੋਸ਼ਿਸ਼ ਕਰਦੇ ਰਹਿ ਵਜੋ ਕਿ ਜਿਵੇਂ ਪਾਕਿਸਤਾਨ ਇੱਕ ਬਹੁ ਅੱਛਾ ਸੈਰ ਸਿਆਹਤ ਲਿਹਾਜ਼ ਨਾਲ ਮੁਲਕ ਹੈ ਅਸਾਂ ਹਰ ਪਾਕਿਸਤਾਨ ਦੇ ਅੱਛੇ ਪੁਆਇੰਟ ਹਨ ਜਿਹੜੇ ਦੁਨੀਆ ਦੀ ਨਜ਼ਰ 'ਚ ਕਹਿਣੀ ਹੈ ਮਸ਼ਹੂਰ ਮਕਾਮਾਤ ਤਾਂ ਹਰ ਕੋਈ ਜਾਣਦੇ ਆ ਲੇਕਿਨ ਕੋਈ ਇਹੋ ਜਿਹੇ ਮਕਾਮਾਤ ਵੀ ਹਨ ਜਿਹਨੇ ਤੱਕ ਅਜੇ ਕੋਈ ਨਹੀਂ ਪਹੁੰਚ ਸਕਿਆ ਕਿਉਂਕਿ ਪਾਕਿਸਤਾਨ ਬਹੁਤ ਵੱਡਾ ਮੁਲਕ ਹੈ ਜੀ ਜੀ ਬਿਲਕੁਲ ਹੁਣ ਸਿਰਫ ਅਸਾਂ ਅਗਰ ਦਰਿਆ ਸਿੰਧ ਦੀ ਸਿਆਹਤ ਕੁੜੇ ਗਿਣੋ ਤਾਂ ਇੱਕ ਸਿਆਹਤ ਦੇ ਲਿਹਾਜ਼ ਨਾਲ ਇੱਕ ਬਹੁਤ ਵੱਡਾ ਮਕਾਮ ਹੈ ਕਿਉਂਕਿ ਪੂਰੀ ਦੁਨੀਆ ਦੇ ਵਿੱਚ ਦਰਿਆ ਦੀ ਜਿਹੜੀ ਸਿਆਹਤ ਹੈ ਉਹਦੀ ਬਹੁਤ ਵੱਡੀ ਇੰਡਸਟਰੀ ਹੈ ਠੀਕ ਹੈ ਔਰ ਅਗਰ ਅਸਾਂ ਦਰਿਆ ਸਿੰਧ ਦੀ ਸਿਆਹਤ ਕੁ ਚਾਹ ਗਿਣੋ ਔਰ ਹਿੰਦੀ ਮੁਤਲਕ ਅਸਾਂ ਵਿਲਾਗ ਬਣੇ ਰਹੋ ਦੁਨੀਆ ਕੋ ਦੱਸਾਂ ਕਿ ਇੱਥਾਂ ਕਿਤਨੇ ਸਿਆਹਤੀ ਮਕਾਮਾਤ ਹਨ ਫੈਮਲੀਆਂ ਆ ਸਕਦੇ ਹਨ ਔਰ ਆਪਣੇ ਛੁੱਟੀਆਂ ਨੂੰ ਇੰਜੋਏ ਕਰ ਸਕਦੇ ਵਾਹ ਵਾਹ ਅਤੇ ਉਹ ਆਵੇਨ ਕਿਉਂਕਿ ਹੀ ਚੀਜ਼ ਦੇ ਮੁਤਲਕ ਦੁਨੀਆ ਨੂੰ ਪਤਾ ਕਹਿ ਨਹੀਂ ਨਾ ਅਗਰ ਇੰਨਾ ਹੋਵੇ ਤਾਂ ਲੋਕ ਆਵੇਨ ਬਿਲਕੁਲ ਬਿਲਕੁਲ ਇੱਕ ਮਸ਼ਹੂਰ ਮਕਾਮਾਤ ਤੇ ਹਰ ਕੋਈ ਪਹੁੰਚ ਵੈਂਦੇ ਠੀਕ ਹੈ ਔਰ ਇਹ ਉਹ ਮਕਾਮ ਹਨ ਜਿਹੜੇ ਅਜੇ ਤੱਕ ਸਮਝੋ ਜਿਵੇਂ ਅਮੈਰੀਕਾ ਕੋ ਕੋਲੰਬਸ ਦਰਿਆਫਤ ਕੀਤਾ ਔਰ ਇਹਨੇ ਮਕਾਮਾਤ ਕੋ ਮਸੋਈ ਬਾਦਸ਼ਾਹ ਦਰਿਆਫਤ ਕਰੇ ਨਾ ਹਾਂ ਨਾ ਸੀ ਤੁਹਾਨੂੰ ਮਾਫਤ ਹੈ ਜੀ ਜਨਾਬ ਅੱਛਾ ਇੱਕ ਵੀ ਛੋਟੀ ਜਿਹੀ ਰਿਕੁਐਸਟ ਹੈ ਕਿ ਇਹ ਜਿਵੇਂ ਕਿ ਤੁਸੀਂ ਦੱਸਿਆ ਨਾ ਇਹ ਚੀਜ਼ਾਂ ਆਪਣੇ ਨਾਜ਼ਰੀਨ ਕੋ ਲਾਜ਼ਮੀ ਦਿਖਾਉਣ ਹਨ ਕਿਉਂਕਿ ਮਸ਼ਹੂਰ ਚੀਜ਼ਾਂ ਤੇ ਮਸ਼ਹੂਰ ਮਕਾਮਾਤ ਤੇ ਹਰ ਕੇ ਜਿਹਨ ਇਹ ਜਿਹਾ ਜਾ ਸਕੂ ਮਤਲਬ ਕਿ ਹੁਣ ਜਿਹੜਾ ਅਸਾਂ ਐਲਾਨ ਕੀਤੀ ਕਿ ਸੇ ਮਸਜਿਦ ਦਾ ਉਹ ਦਿਖਾ ਤੋਂ ਮੂੰਹ ਤੋਂ ਬਾਅਦ ਜਿਹੜੇ ਚੀਜ਼ਾਂ ਲੋਕੇ ਨਹੀਂ ਦਿੱਠਿਆ ਹੁਣ ਦੇ ਉੱਤੇ ਵਿਲਾਗ ਬਣਾ ਲਏ ਠੀਕ ਸੀ ਇਹ ਹੁਣ ਤੱਕ ਆਖਰੀ ਨਜ਼ਾਰਾ ਅਸਾਂ ਡਿਸਟ੍ਰਿਕਟ ਮੁਜ਼ੱਫਰਗੜ੍ਹ ਦੀ ਆਖਰੀ ਹਦੂਦ ਦਾ ਔਰ ਇਹ ਉਹ ਪੁਆਇੰਟ ਹੈ ਜਿਹਨੂੰ ਆਦਨ ਪਿੰਨ ਪੁਆਇੰਟ ਇਹ ਪਿੰਨ ਪੁਆਇੰਟ ਐਕੋਰੇਸੀ ਇਹ ਸਾਹਮਣੇ ਟੋਟਲ ਡਿਸਟ੍ਰਿਕਟ ਰਾਜਨਪੁਰ ਦਾ ਏਰੀਆ ਠੀਕ ਹੈ ਔਰ ਇਹ ਜਿਹੜਾ ਮਕਾਮ ਅਸਾਂ ਖੜੂੰ ਅਸਾਂ ਡਿਸਟ੍ਰਿਕਟ ਮੁਜ਼ੱਫਰਗੜ੍ਹ ਦੀ ਆਖਰੀ ਬਾਰਡਰ ਹਦੂਦ ਤੇ ਖੜੂੰ ਔਰ ਇਹ ਬ੍ਰਿਜ ਇਹਦੇ ਪਿਓ ਸੋ ਤੁਸਾਂ ਸਟੀਲ ਬ੍ਰਿਜ ਇਹ ਜਿਹੜੇ ਹਿੰਦ ਇਹ ਸ਼ੁਰੂ ਤੇ ਮੁਜ਼ੱਫਰਗੜ੍ਹ ਚ ਥੀਂਦਾ ਪਏ ਔਰ ਇਹਦਾ ਇਖਤਤਾਮ ਰਾਜਨਪੁਰ ਥੀਂਦਾ ਪਏ ਔਰ ਕਿਉਂਕਿ ਪਹਿਲੇ ਰਾਜਨਪੁਰ ਔਰ ਮੁਜ਼ੱਫਰਗੜ੍ਹ ਦੇ ਦਰਮਿਆਨ ਕੋਈ ਵੀ ਇੰਝਾ ਜ਼ਮੀਨੀ ਰਾਸਤਾ ਦਰਿਆਈ ਰਾਸਤਾ ਜਿਹੜਾ ਹਾ ਕਹਿਣਾ ਹਾ ਲੋਕ ਬਜ਼ਰੀਆ ਡੀ ਜੀ ਖਾਨੇ ਚੋਂ ਦੂਏ ਜ਼ਿਲ੍ਹੇ ਚੰਦੇ ਹਨ ਲੇਕਿਨ ਹੁਣ ਹਕੂਮਤ ਦੀ ਮਿਹਰਬਾਨੀ ਹੈ ਕਿ ਹੁਣ ਇੱਕ ਥੋੜ੍ਹਾ ਬਹੁਤਾ ਇੱਕ ਰਾਸਤਾ ਫਰਾਮ ਕੀਤੇ ਠੀਕ ਹੈ ਔਰ ਇਨਸ਼ਾਅੱਲਾ ਅਸਾਂ ਇਵੇਂ ਮਜ਼ੀਦ ਇਹ ਜੇ ਪੁਆਇੰਟ ਤੁਹਾਨੂੰ ਲਿਖੇਂਦੇ ਰਹੇ ਸੀ ਸਾ ਕੋਈ ਇਜਾਜ਼ਤ ਦਿਓ ਕਿਉਂਕਿ ਮਸਤੋਈ ਟੀਵੀ
ਮੂੰ ਜਿਹੜਾ ਨਾ ਡਰਦੇ ਖਣੇ ਨਿਥਮ ਕੋਈ ਬਲਾ ਨਾ ਹੋਵੇ ਉਹ ਨਹੀਂ ਯਾਰ ਬਿਰਾ ਵੱਲ ਤੁਕ ਪੱਚੇ ਤੇ ਜਲੇ ਇਹਦੇ ਉੱਤੇ ਮੋਟਰਸਾਈਕਲ ਚੱਲਦੇ ਵੱਲ ਲੱਗਦੇ ਪਿੱਛੋਂ ਜਾ ਸਾਡੇ ਉੱਤੇ ਡਾ ਜੀ ਮੈਂ ਇੱਕ ਵਾਰ ਡਰ ਗਿਆ ਹੁਣ ਆਇਆ ਨਾ ਉੱਤੋਂ ਤੇ ਕੜ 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 ਕਰਤੀ ਮੈਂ ਡਿੱਠੀ ਮੈਂ ਕਿ ਯਾਰ ਮੈਂ ਤੇਲੇ ਤੇ ਕੋਈ ਨਹੀਂ ਡਾਲੀ ਵੱਲੋ ਐਫ ਸੀ ਸੀ ਟੀ ਵੀ ਵਾਲੇ ਨਹੀਂ ਹੈ ਬਿਰਾ ਖਲੀਲ ਬਈਓ ਕਿਉਂ ਹੈ ਮਸਤ ਹੋਈ ਬਾਦਸ਼ਾਹ ਕਿਆ ਕਰਦੀ ਪਈ ਕਿਉਂ ਡਰਦੀ ਪਈ ਕਿਉਂ ਲਾਉਂਦੀ ਪਈ ਮੈਂ ਕਿ ਯਾਰ ਮੈਂ ਡਾਂਦੀ ਉਹ ਆਖਿਆ ਐਸਾ ਨਹੀਂ ਡਾਂਦੀ ਤੂੰ ਪਹਿਲੇ ਡਾਂਦੀ ਮੈਂ ਕਿ ਯਾਰ ਮੈਂ ਕੰਮ ਹੋ ਕਰਨੇ ਸਹੀ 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 ਜੀ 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 ਹੁਣ ਦੱਸੋ ਬਿਰਾ ਜਿਵੇਂ ਜਿਵੇਂ ਹੁਣ ਨਾਜ਼ਰੀਨ ਤੁਹਾਨੂੰ ਪਤਾ ਤੇ ਸਾਡੇ ਮਸਤ ਹੋਈ ਬਾਦਸ਼ਾਹ ਜਿਗਰਾ ਇਹਨਾਂ ਦਾ ਬਹੁਤ ਵੱਡਾ ਪਹਾੜ ਤੋਂ ਵੀ ਵੱਡਾ ਲੇਕਿਨ ਡਰ ਵੇਂਦੇ ਕਿਆ ਕਰਨ ਮਜਬੂਰੀ ਇਹਨਾਂ ਦੀ ਡਰਨ ਠੀਕ ਹੈ ਸਹੀ ਇਜਾਜ਼ਤ ਦਿਓ ਸਭ ਨੂੰ ਸ਼ੁਕਰੀਆ।